ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਯੂ ਆਲ ਡੂਇੰਗ ਵੈਲ। ਦਿਸ ਇਜ਼ ਅਰਸ਼ ਕੌਰ। ਅੱਜ ਦੀ ਆਪਣੀ ਵੀਡੀਓ ਕਾਫੀ ਇੰਟਰਸਟਿੰਗ ਹੋਣ ਵਾਲੀ ਆ ਬਿਕਾਜ਼ ਅੱਜ ਤੁਹਾਡੇ ਫਰੀਕੁਐਂਟਲੀ ਆਸਕ ਕੁਐਸਚਨਸ ਨੇ ਜੋ ਮੇਕਅਪ ਰਿਗਾਰਡਿੰਗ ਟਿਕਟੋਕ ਐਂਡ ਇੰਸਟਾਗ੍ਰਾਮ ਪ੍ਰੋਫਾਈਲ 'ਤੇ ਉਹਨਾਂ ਦਾ ਮੈਂ ਆਨਸਰ ਕਰਨ ਵਾਲੀ ਹਾਂ। ਸੋ ਇਫ ਯੂ ਆਰ ਇੰਟਰਸਟਿਡ ਦੈਨ ਪਲੀਜ਼ ਕੀਪ ਔਨ ਵਾਚਿੰਗ। ਆਪਾਂ ਅੱਜ ਕਰਨ ਜਾ ਰਹੇ ਹਾਂ ਇੰਡੀਅਨ ਵੈਡਿੰਗ ਗੈਸਟ ਮੇਕਅਪ, ਜੋ ਕਿ ਆਪਾਂ ਪਰਪਲ ਕਲਰ ਦੇ ਵਿੱਚ ਕਰਾਂਗੇ। ਸੋ ਲੈਟਸ ਗੈਟ ਸਟਾਰਟਡ। ਫੇਸ ਨੂੰ ਮੈਂ ਆਲਰੇਡੀ ਮੋਇਸਚਰਾਈਜ਼ ਕਰ ਚੁੱਕੀ ਹਾਂ ਆਪਣੇ ਮੋਇਸਚਰਾਈਜ਼ਰ ਦੇ ਨਾਲ। ਤੁਸੀਂ ਕੋਈ ਵੀ ਮੋਇਸਚਰਾਈਜ਼ਰ ਯੂਜ਼ ਕਰ ਸਕਦੇ ਹਾਂ। ਦੈਨ ਮੈਂ ਅਨਸਤਾਸੀਆ ਦਾ ਡਿਪਰੋ ਲੈ ਕੇ ਆਪਣੇ ਆਈਬਰੋਜ਼ ਫਿਲ ਕਰ ਰਹੀ ਹਾਂ। ਆਈਬਰੋ ਫਿਲਿੰਗ ਲਈ ਆਪਾਂ ਐਂਗੂਲਰ ਬਰਸ਼ ਯੂਜ਼ ਕਰਦੇ ਹਾਂ। ਐਜ਼ ਯੂ ਕੈਨ ਸੀ ਮੈਂ ਸਟ੍ਰੋਕ ਵਾਈਜ਼ ਸਿਰਫ ਉੱਥੇ ਹੀ ਫਿਲ ਕਰ ਰਹੀ ਹਾਂ ਜਿੱਥੇ ਮੈਨੂੰ ਨੀਡ ਹੈ। ਜਿੱਥੇ ਮੇਰੇ ਆਈਬਰੋਜ਼ ਡਾਰਕ ਨੇ ਆਲਰੇਡੀ ਉੱਥੇ ਨਹੀਂ ਫਿਲ ਕਰ ਰਹੀ। ਸੋ ਦਾ ਕੁਐਸਚਨ ਵਾਸ ਕਿ ਤੁਸੀਂ ਆਈਜ਼ ਦੇ ਉੱਪਰ ਪਹਿਲਾਂ ਕੀ ਯੂਜ਼ ਕਰਦੇ ਆ। ਆਈ ਸ਼ੈਡੋ ਲਗਾਉਣ ਤੋਂ ਪਹਿਲਾਂ ਆਪਾਂ ਕੰਸੀਲਰ ਯੂਜ਼ ਕਰਦੇ ਹਾਂ ਤਾਂ ਜੋ ਆਪਣੀ ਆਈਜ਼ ਦੀ ਡਿਸਕਲਰੇਸ਼ਨ ਆ ਉਹ ਖਤਮ ਹੋ ਜਾਵੇ ਔਰ ਸਾਡੇ ਜਿਹੜੇ ਆਈ ਸ਼ੈਡੋਜ਼ ਨੇ ਉਹ ਪੌਪ ਕਰਨ। ਇਸ ਕਰਕੇ ਆਪਾਂ ਇਹਨੂੰ ਪ੍ਰੋਪਰਲੀ ਬਲੈਂਡ ਕਰ ਲੈਣਾ ਹੈ ਆਈ ਸ਼ੈਡੋਜ਼ ਲਾਉਣ ਤੋਂ ਪਹਿਲਾਂ। ਦੈਨ ਆਈ ਐਮ ਟੇਕਿੰਗ ਦਿਸ ਬਰਾਊਨ ਕਲਰ ਫਰੋਮ ਮਾਈ ਹੁਡਾ ਬਿਊਟੀ ਰੋਜ਼ ਗੋਲਡ ਪੈਲੇਟ। ਫਲਫੀ ਬਲੈਂਡਿੰਗ ਬਰਸ਼ ਦੇ ਨਾਲ ਇਹਨੂੰ ਕ੍ਰੀਜ਼ ਐਂਡ ਆਊਟਰ ਕਾਰਨਰ ਏਰੀਆਜ਼ ਦੇ ਵਿੱਚ ਬਲੈਂਡ ਕਰ ਦੇਣਾ ਹੈ, ਥੋੜਾ ਇੱਕ ਸਮੂਥ ਐਂਡ ਸਮੋਕਡ ਇਫੈਕਟ ਦੇ ਕੇ। ਸੋ ਦਾ ਕੁਐਸਚਨ ਵਾਸ ਕਿ ਤੁਸੀਂ ਬਰਸ਼ਿਸ ਕਿਹੜੇ ਰੈਕਮੈਂਡ ਕਰਦੇ ਹੋ। ਸੋ ਇਫ ਯੂ ਆਰ ਅ ਬਿਗਨਰ ਤੁਸੀਂ ਰੀਅਲ ਟੈਕਨੀਕ ਐਂਡ ਪੈਕ ਕਾਸਮੈਟਿਕ PAC ਕਾਸਮੈਟਿਕ ਜਿਹਨੂੰ ਆਪਾਂ ਬੋਲਦੇ ਹਾਂ ਉਹਦੇ ਵਿੱਚ ਇਨਵੈਸਟ ਕਰ ਸਕਦੇ ਹੋ। ਦੇ ਹੈਵ ਰੀਲੀ ਗੁੱਡ ਰੇਂਜ ਆਫ ਬਰਸ਼ਿਸ ਔਰ ਉਹਨਾਂ ਦੇ ਬ੍ਰਿਸਲਸ ਬਹੁਤ ਅੱਛੇ ਹੁੰਦੇ ਨੇ। ਟੂ ਕੱਟ ਮਾਈ ਕ੍ਰੀਜ਼ ਆਈ ਐਮ ਯੂਜ਼ਿੰਗ ਦ ਸੇਮ ਕੰਸੀਲਰ ਵਿਦ ਮਾਈ ਫਲੈਟ ਬਰਸ਼। ਸ਼ੂਗਰ ਦੀ ਪੈਲੇਟ ਹੈ ਜਿਹਦੇ ਵਿੱਚ ਮੈਂ ਹਾਈਲਾਈਟਰ ਯੂਜ਼ ਕਰ ਰਹੀ ਹਾਂ ਆਪਣੇ ਆਈਬਰੋਜ਼ ਐਂਡ ਇਨਰ ਕਾਰਨਰ ਵਾਸਤੇ ਤਾਂ ਕਿ ਮੇਰੀਆਂ ਆਈਜ਼ ਥੋੜ੍ਹੀਆਂ ਓਪਨ ਅਪ ਲੱਗਣ। ਫॉर ਆਈ ਸ਼ੈਡੋਜ਼ ਆਪਾਂ ਯੂਜ਼ ਕਰਾਂਗੇ ਅੱਜ ਮੋਰਫੇ ਦੀ 35B ਪੈਲੇਟ। ਬਹੁਤ ਸੋਹਣੀ ਕਲਰਫੁਲ ਪੈਲੇਟ ਹੈ। ਇਫ ਯੂ ਆਰ ਇਨ ਕਲਰਫੁਲ ਲੁਕਸ ਦੈਨ ਯੂ ਮਸਟ ਇਨਵੈਸਟ ਇਨ ਦਿਸ ਪੈਲੇਟ। ਇਹਦੇ ਵਿੱਚ ਮੈਂ ਬਿਊਟੀਫੁਲ ਜਿਹਾ ਲੈਵੈਂਡਰ ਸ਼ੇਡ ਲੈ ਰਹੀ ਹਾਂ ਔਰ ਜਿੱਥੇ ਮੈਂ ਕ੍ਰੀਜ਼ ਕੱਟ ਕੀਤੀ ਸੀ ਉੱਥੇ ਅਪਲਾਈ ਕਰ ਰਹੀ ਹਾਂ ਆਪਣੇ ਐਪਲੀਕੇਟਡ ਬਰਸ਼ ਦੇ ਨਾਲ। ਜਿਸ ਏਰੀਆ 'ਤੇ ਆਪਾਂ ਕੱਟ ਕ੍ਰੀਜ਼ ਕੀਤਾ ਹੈ ਉਸ ਏਰੀਆ 'ਤੇ ਆਪਾਂ ਗਲਿਟਰ ਅਪਲਾਈ ਕਰਾਂਗੇ ਪਰਪਲ ਕਲਰ ਦੇ। ਦੋਨੋਂ ਹੀ ਮੇਕਅਪ ਸਟੂਡੀਓ ਦੇ ਨੇ, ਗਲਿਟਰ ਗਲੂ ਐਂਡ ਗਲਿਟਰ। ਸੋ ਮੋਸਟਲੀ ਮੇਰੇ ਕੋਲ ਕੁਐਸਚਨਸ ਆਉਂਦੇ ਨੇ ਕਿ ਜਦੋਂ ਵੀ ਤੁਸੀਂ ਗਲਿਟਰ ਅਪਲਾਈ ਕਰਦੇ ਹੋ ਤਾਂ ਹੀ ਇਕੱਠੇ ਹੋ ਜਾਂਦੇ ਨੇ। ਉਹਦਾ ਰੀਜ਼ਨ ਕੀ ਹੈ ਕਿ ਤੁਸੀਂ ਡਰਾਈ ਨਹੀਂ ਹੋਣ ਦਿੰਦੇ। ਜਦੋਂ ਵੀ ਤੁਸੀਂ ਗਲਿਟਰ ਅਪਲਾਈ ਕਰਦੇ ਹੋ ਲੈਟ ਇਟ ਡਰਾਈ ਫॉर ਅ ਵਾਈਲ ਦੈਨ ਓਪਨ ਕਰਿਆ ਕਰੋ ਆਈਜ਼। ਉਹਦੇ ਨਾਲ ਤੁਹਾਡੇ ਜਿਹੜੇ ਗਲਿਟਰਸ ਨੇ ਉਹ ਇਕੱਠੇ ਨਹੀਂ ਹੋਣਗੇ। ਔਰ ਯੂਜ਼ ਅ ਗੁੱਡ ਕੁਆਲਿਟੀ ਗਲਿਟਰ ਗਲੂ, ਬਹੁਤ ਇੰਪੋਰਟੈਂਟ ਹੈ। ਫॉर ਪ੍ਰਾਈਮਿੰਗ ਮੈਂ ਯੂਜ਼ ਕਰ ਰਹੀ ਹਾਂ ਸਮੈਸ਼ਬੌਕਸ ਦਾ ਫੋਟੋ ਫਿਨਿਸ਼ ਪ੍ਰਾਈਮਰ। ਦਿਸ ਇਜ਼ ਦ ਓਰੀਜਨਲ ਦ ਕਲਾਸਿਕ ਵਨ। ਦ ਨੈਕਸਟ ਕੁਐਸਚਨ ਵਾਸ ਤੁਸੀਂ ਆਪਣੇ ਡਾਰਕ ਸਰਕਲਸ ਕਿੱਦਾਂ ਹਾਈਡ ਕਰਦੇ ਹੋ। ਸੋ ਦਿਸ ਇਜ਼ ਦ ਵੇ। ਕਰਾਲੋਨ ਦਾ ਕਰੈਕਟਰ ਯੂਜ਼ ਕਰ ਰਹੀ ਹਾਂ ਟੂ ਕੈਂਸਲ ਆਊਟ ਮਾਈ ਡਾਰਕ ਸਰਕਲਸ ਐਂਡ ਪਿਗਮੈਂਟੇਸ਼ਨ ਔਰ ਇਹਨੂੰ ਆਪਣੇ ਫਿੰਗਰਸ ਦੇ ਨਾਲ ਹੀ ਬਲੈਂਡ ਕਰ ਰਹੀ ਹਾਂ। ਜੋ ਕਰੈਕਟਰਸ ਯੂਜ਼ ਕਰਦੇ ਹਾਂ ਆਪਾਂ ਫੇਸ ਦੀ ਕਲਰ ਦੇ ਅਕੋਰਡਿੰਗ ਯੂਜ਼ ਕਰਦੇ ਹਾਂ। ਇਹਦੇ ਵਿੱਚ ਬਹੁਤ ਸਾਰੇ ਕਲਰਸ ਹੁੰਦੇ ਨੇ ਔਰੇਂਜ, ਗ੍ਰੀਨ, ਪਰਪਲ, ਯੈਲੋ। ਸੋ ਆਪਾਂ ਇੱਥੇ ਯੂਜ਼ ਕਰ ਰਹੇ ਹਾਂ ਔਰੇਂਜ, ਲਾਈਟ ਔਰੇਂਜ, ਜਿਹੜਾ ਕਿ ਆਪਾਂ ਆਪਣੀ ਪਿਗਮੈਂਟੇਸ਼ਨ ਨੂੰ ਹਾਈਡ ਕਰਨ ਵਾਸਤੇ ਕਰ ਰਹੇ ਹਾਂ। ਜੋ ਡਾਰਕ ਸਰਕਲਸ ਨੇ ਆਪਣੇ ਉਹਦੇ ਵਾਸਤੇ ਕਰ ਰਹੇ ਹਾਂ। ਸੇਮ ਐਜ਼ ਜਦੋਂ ਆਪਣੀ ਸਕਿਨ ਦੇ ਉੱਪਰ ਕੋਈ ਰੈਡਨੈਸ ਹੁੰਦੇ ਆ ਤਾਂ ਆਪਾਂ ਉਹਦੇ ਵਾਸਤੇ ਗ੍ਰੀਨ ਕੰਸੀਲਰ ਯੂਜ਼ ਕਰਦੇ ਹਾਂ, ਜਿੱਦਾਂ ਕਿ ਮੈਂ ਆਪਣੇ ਪਿੰਪਲਸ ਦੇ ਉੱਤੇ ਯੂਜ਼ ਕਰ ਰਹੀ ਹਾਂ ਹੁਣ। ਐਂਡ ਉੱਦਾਂ ਹੀ ਬਲੈਂਡ ਕਰ ਰਹੀ ਹਾਂ ਆਪਣੀ ਫਿੰਗਰਸ ਦੇ ਨਾਲ। ਫਾਊਂਡੇਸ਼ਨ ਵੀ ਅੱਜ ਆਪਾਂ ਕਰਾਲੋਨ ਦੀ ਹੀ ਯੂਜ਼ ਕਰਾਂਗੇ। ਇਹਨੂੰ ਮੈਂ ਆਪਣੇ ਫਾਊਂਡੇਸ਼ਨ ਬਰਸ਼ ਦੇ ਨਾਲ ਅਪਲਾਈ ਕਰ ਰਹੀ ਹਾਂ ਆਲ ਓਵਰ ਮਾਈ ਫੇਸ। ਫਲੈਟ ਫਾਊਂਡੇਸ਼ਨ ਬਰਸ਼ ਹੈ। ਲੁੱਕ ਐਟ ਦ ਕਵਰੇਜ। ਹਾਈਲਾਈਟਿੰਗ ਲਈ ਯੂਜ਼ ਕਰਾਂਗੇ ਆਪਾਂ ਅੱਜ ਨਾਰਸ ਦਾ ਕੰਸੀਲਰ ਆਪਣੇ ਹਾਈਲਾਈਟਿੰਗ ਪੁਆਇੰਟਸ ਦੇ ਉੱਪਰ, ਅੰਡਰ ਦ ਆਈ ਏਰੀਆ, ਕਿਊਪਿਡ ਬੋ, ਚਿਨ ਏਰੀਆ, ਅੰਡਰ ਚੀਕ ਬੋਨਸ, bridge of nose and forehead. Next question was about concealer ਕਿ ਕੰਸੀਲਰ ਪਹਿਲਾਂ ਲੱਗਦਾ ਹੈ ਜਾਂ ਬਾਅਦ 'ਚ ਲੱਗਦਾ ਫਾਊਂਡੇਸ਼ਨ ਤੋਂ। ਦੋਨੋਂ ਵੇਜ਼ ਦੇ ਨਾਲ ਲੱਗਦਾ ਹੈ। ਕੰਸੀਲਰ ਜਿਹੜਾ ਪਹਿਲਾਂ ਲਗਾਉਂਦੇ ਹਾਂ ਆਪਾਂ ਪ੍ਰੋਬਲਮਸ ਨੂੰ ਹਾਈਡ ਕਰਨ ਵਾਸਤੇ ਲਗਾਉਂਦੇ ਹਾਂ ਐਂਡ ਦੈਨ ਜਿਹੜਾ ਕੰਸੀਲਰ ਯੂਜ਼ ਕਰਦੇ ਹਾਂ ਫੇਸ ਦੇ ਉੱਪਰ ਆਫਟਰ ਫਾਊਂਡੇਸ਼ਨ, ਜਿੱਦਾਂ ਮੈਂ ਹੁਣ ਕਰ ਰਹੀ ਹਾਂ, ਆਪਾਂ ਹਾਈਲਾਈਟਿੰਗ ਵਾਸਤੇ ਵੀ ਕੰਸੀਲਰ ਯੂਜ਼ ਕਰਦੇ ਹਾਂ। ਸੇਮ ਪੈਲੇਟ ਦੇ ਵਿੱਚ ਕਾਂਟੂਰ ਸ਼ੇਡ ਲੈ ਕੇ ਕਾਂਟੂਰ ਕਰ ਰਹੀ ਹਾਂ ਆਪਣੀਆਂ ਚੀਕ ਬੋਨਸ, forehead, nose and jawline. ब्रश यूज़ कर रही है मैं पैक कॉस्मेटिक्स का कॉन्टूर ब्रश।
ਨਾਓ ਇਟਸ ਟਾਈਮ ਟੂ ਸੈਟ ਮਾਈ ਬੇਸ, ਜਿਹਦੇ ਵਾਸਤੇ ਮੈਂ ਪਾਊਡਰ ਯੂਜ਼ ਕਰ ਰਹੀ ਹਾਂ, ਲੂਜ਼ ਪਾਊਡਰ ਯੂਜ਼ ਕਰ ਰਹੀ ਹਾਂ ਫਰੋਮ Kryolan। ਦਿਸ ਇਜ਼ ਦ ਮਾਈਕਰੋ HD ਪਾਊਡਰ ਫਰੋਮ Kryolan। ਪਾਊਡਰ ਬਰਸ਼ ਦੇ ਨਾਲ ਜਸਟ ਸਲਾਈਡ ਜਿਹਾ ਡਸਟ ਕਰ ਰਹੀ ਹਾਂ ਪਾਊਡਰ ਨੂੰ, ਬੇਕਿੰਗ ਨਹੀਂ ਕਰ ਰਹੀ। For blush, I'm using this beautiful peach blush from the NYX palette, Sweet Cheek palette। मैं यूज़ कर रही हूँ सेम ब्राउन शेड जो मैं अपने क्रीज एरिया च ब्लेंड किया सी for my under eyes। And here is my most favorite part of my makeup, that is highlighting। Yes, I love highlighting, ਜਿੱਦਾਂ ਕਿ ਸਾਰੀਆਂ ਗਰਲਸ ਨੂੰ ਪਸੰਦ ਹੈ। So I don't think so there is any girl ਜਿਹਨੂੰ highlighting ਨਹੀਂ ਪਸੰਦ। Now it's time for lips। ਲਿਪ ਲਾਈਨ ਕਰ ਰਹੀ ਹਾਂ ਆਪਣੇ ਪੀਚ ਪਿੰਕ ਕਲਰ ਦੇ ਲਿਪ ਲਾਈਨਰ ਦੇ ਨਾਲ। ਡੋਂਟ ਰਿਮੈਂਬਰ ਦਾ ਨੇਮ, ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਰੀਆਂ ਡਿਟੇਲਸ ਪਾ ਦਾਂਗੀ ਜੋ ਵੀ ਮੈਂ ਪ੍ਰੋਡਕਟਸ ਯੂਜ਼ ਕਰ ਰਹੀ ਹਾਂ, ਸੋ ਤੁਸੀਂ ਉਹ ਚੈੱਕ ਕਰ ਲਿਓ। ਫॉर ਲਿਪਸਟਿਕ ਯੂਜ਼ ਕਰ ਰਹੀ ਹਾਂ ਮੈਂ ਅੱਜ ਮੇਬਲਿਨ ਦੀ ਸ਼ੇਡ ਕਲੇ ਕ੍ਰਸ਼। ਐਂਡ ਹੇਅਰ ਇਜ਼ ਮਾਈ ਫਾਈਨਲ ਲੁੱਕ ਵਿਦ ਮਾਈ ਹੈਅਰ ਸਟਾਈਲਿੰਗ। ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ। ਇਫ ਯੂ ਡੂ ਦੈਨ ਲੈਟ ਮੀ ਨੋ ਇਨ ਦ ਕਮੈਂਟ ਸੈਕਸ਼ਨ ਬਿਲੋ। ਔਰ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਔਰ ਇਫ ਯੂ ਡੂ ਲਾਈਕ ਮਾਈ ਵੀਡੀਓਜ਼ ਦੈਨ ਪਲੀਜ਼ ਸਬਸਕ੍ਰਾਈਬ ਐਂਡ ਪ੍ਰੈਸ ਬੈਲ ਆਈਕਨ, ਇਟ ਰੀਅਲੀ ਮੀਨਸ ਅ ਲੋਟ ਟੂ ਮੀ। And thank you so much for all your love and support. So keep on watching. Bye bye. Stay safe. Stay home.